गुरु ग्रंथ साहिब जी की बाणी मुताबक जपन वाले अंदर ये ताकत कुदरती तौर पर परमेश्वर की खेड पैदा हो जाती। अक्सर जो बचन सिद्धि आती है बंदे की हर गल सातों लग पैंदी है फिर दुनियादार लोग उन्हें घेरते हैं फिर अरदासां शुरू होंदियां ने बचन शुरू होंदे ने कोई पुत्र मंगन आ रहा है कोई बेचारा बीमारी का मारा आ रहा है फिर ज्यों ज्यों लोग इकट्ठे हो के मत्थे टेक टेक के वाहगुरु मैं किसी की निंदा नहीं कर रहा कि उन्हें इन्ना को भी इन्ना सच कह जो कहता सच फिर कुछ दिन बाद लोगों की वाह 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 वो अंदरों एक कंडा पैदा कर दी तू कुछ बन गया है फिर उसका नेम छुटना शुरू हो जाता है। फिर की होंगे वो बराबर कोई मिलता सिद्धि वाला वो ईरखा कर लग पा मेरे जिनी ताकत ये को है। मैं एक बार इतने बेनती की रिपीट कर लगा मैं भी ये मान लो कोई शक्तियां बंदे को गुरु नानक साहब ने कोई इन अहमियत नहीं दी। उंज याद रखियो सुते सिद्ध गुरमुख महापुरख कोई बचन करे रब उहदे बचन नूं कदी झूठिया नहीं होण दिंदा पूरा हो जाता है। पर जदों पूरा हो जाता है उदू बाद इको गल कहिंदा मैं कुछ नहीं किया करन वाला परमात्मा है। इस तो अगली बेनती एक बार मैं एक किताब पढ़ी सी मैं चलो हवाला दे देना चंगी लगे जिहदा मन ना करे ना पढ़ियो। वो किताब सी लिविंग टू द हिमालियन सेंट्स हिंदी च हिमालया के संतों के संग डॉक्टर स्वामी राम की लिखी है। मैं याद मैं इस एरिए एक बार उदाहरण दिती सी ते एक सज्जन नूं थोड़ा जिहा होर तरह लगी सी गल पर मैं फिर बेनती करांगा सिखो गुरसिखो ज्ञान कदी अपने दायरे तक सीमित ना रखो। गुरु ग्रंथ साहिब किते नफरत नहीं सिखांदा दूजे धर्म प्रति। गुरु तो कहिंदा एक है भाए देखो सब नारी क्या जानो शौ कौन प्यारी कहिंदे एक नज़र नाल देख की पता किहड़ा साई नूं पा गया है। भाई नंद लाल साहब तो कहिंदे ने गाए सूफी गाए जाहिद गाए कलंदर मेशवत रंग हाए मुख्तलिब दर्द बुते अयार मां ओ मेरे शलिए सज्जन आद अर्थ ही ने ते भाई नंद लाल नूं स्वीकार ने। देखो अपने दिमाग विचों कीती हुई धर्म की परिभाषा गुरु ने नहीं जे सुननी जो मेरी मेरा मेरा दायरा बस यही धर्म है ये बिल्कुल झूठ है। यही तो बाबा जी ने दस्तगीर नूं कहा सी उन्हें कहा एक केड़ी औड़क की खबर सुना दिती तू नवी आज तीकरा सी सुनी ही नहीं। बाबा जी ने कहा कि कहने असी सत आकाश सत पताल पैगंबर गल करदा ते तुसी लखां दी कर रहे हो। महाराज कहिंदे आपो अपनी अख की नज़र की ताकत है जी जिन्हों सत दिसे उन्हें सत्तां की गल कर दिती जिन्हों लख दिसे उन्हें लखां की कीती पर चेते रखी लखां तो अगे भी बहुत कुछ है दावा कादा। हुण आ भाई साहब की जदों मैं रचना कई बार पढ़ना संकीर्णता ना वरत्यो क्योंकि ऐसा ऐसा जिवें असीं घुटदे जा रहे हैं। वह कहिंदा जदों कोई घुंगरू पैरां च पा के नचदा पिया है ना शलिए सज्जन किते सारी सारी रात नचना है कदी शरई बन के इन्नी कट्टरता वरतना है मैं देखना तेरे रंगा नूं गाहे सूफी किते सूफी है खुला डुला गाहे जाहिद किते बिल्कुल कट्टर शरई जाहिल नहीं जाहिद गाहे सूफी गाहे जाहिद गाहे कलंदर मेशवद किते मस्ताना कलंदर बनिया पे रंग हाए मुख्तलिफ मुख्तलिफ दा अर्थ आपां जाने वखरे वखरे रंग हाए मुख्तलिफ दर्द बुते अयार मां ओ वाह शलिए सज्जन केड़े केड़े रूपा च अपनियां खेडां वरताना पे मैं तेनू हर रूप च पहचान लैना हाँ बनाया तो उहदे ही है ना। चलो मैं बेनती कर लगा भी गुरु साहब नूं पुछिया करा माता वह भी मैं थोड़े जे प्रमाण अर्ज करने ने। डॉक्टर स्वामी राम ने लिखिया सी ये शायद आपने सुनी है पहला मैनू चंगी लगी गल कहिंदा भी जदों असी हिमालिया पर्वत च उत्थे साधना कर रहे सां अजे भी काफ़ी बंदे ने जी ये जिहड़े बैठे एकांत च बैठे आपो अपने लोगों नूं जिवें रब ने तोरिया हुण अपने विच भी है ना जी। हुण एक बंदा जिहड़ा उह सारा दिन गुरु ग्रंथ साहिब जी नूं चौर करदा है पाठ करदा है हर वक्त महाराज दे ते एक लांगरी सिंह सारा दिन भांडे मांजदा पिया दोनों ही परवान ने एक सेवक गुरपास एक गुरकार है लाइया इकना नूं कोल बिठाया भी तू आ काम कर दूजे नूं क्या
ਉਹ ਸਵਾਮੀ ਰਾਮ ਕਹਿੰਦਾ ਜਦੋਂ ਅਸੀਂ ਤਲੀਮ ਲੈ ਰਹੇ ਸਾਂ, ਸਾਧਨਾ ਕਰ ਰਹੇ ਸਾਂ, ਅਤੇ ਸਾਨੂੰ ਕਿਸੇ ਦੱਸਿਆ ਵੀ ਨਾਲ ਦੀ ਪਹਾੜੀ ਦੀ ਗੁਫਾ 'ਚ ਇੱਕ ਸਾਧੂ ਹੈ, ਉਹ ਮੂੰਹ 'ਚੋਂ ਅੱਗ ਕੱਢ ਸਕਦਾ, ਅੱਗ ਕੱਢਦਾ। ਸਿੱਧਾ ਨੇ ਬਹੁਤ ਕੁਝ ਕੀਤਾ, ਭਾਈ ਸਾਹਿਬ ਨੇ ਕਿਹਾ ਕਲਕਾਰੀਆਂ ਮਾਰੀ, ਉਹ ਕਹਿੰਦਾ ਤਾਰੇ ਤੋੜ ਕੇ ਲਿਆਏ, ਭਾਈ ਗੁਰਦਾਸ ਸਾਹਿਬ ਕਹਿੰਦੇ। ਪਰ ਮੈਂ ਬਾਬਾ ਜੀ ਨੇ ਜੋ ਕਿਹਾ ਅਸੀਂ ਦੇਖਾਂਗੇ, ਉਹ ਕਹਿੰਦੇ ਅੱਗ ਕੱਢਦਾ ਮੂੰਹ 'ਚ, ਕਹਿੰਦੇ ਅਸੀਂ ਬੱਚੇ ਸਾਂ ਅਤੇ ਸਾਡੇ ਮਨ 'ਚ ਆਇਆ ਵੀ ਅਸੀਂ ਇੰਨੇ ਸਾਲ ਹੋ ਗਏ ਇਹਦੇ ਕੋਲ ਬੈਠੇ ਆਪਣੇ ਗੁਰੂ ਕੋਲ, ਇਹਨੇ ਤਾਂ ਕਦੀ ਅੱਗ ਨਾ ਪਾਣੀ ਕੱਢਿਆ, ਕੋਈ ਇਹਦੀ ਕਮਾਈ ਫਿਰ ਘੱਟ ਹੋਣੀ, ਆਪੇ ਬੰਦਾ ਬਣਾਉਂਦਾ। ਕਹਿੰਦੇ ਅਸੀਂ ਕਹਿ ਦਿੱਤਾ ਮਹਾਰਾਜ ਜੀ ਵੀ ਪਹਾੜੀ ਦੇ ਪਾਰ ਸੁਣਿਆ ਵੀ ਕੋਈ ਸਾਧੂ ਸਾਧਨਾ ਕਰਦਾ, ਅੱਗ ਕੱਢਦਾ, ਅਤੇ ਖੁਸ਼ ਹੋ ਕਹਿਣ ਲੱਗੇ ਅੱਛਾ, ਕਹਿੰਦੇ ਦੇਖਣਾ ਚਾਹੁੰਦੇ ਹੋ? ਕਹਿੰਦੇ ਹਾਂ। ਕਹਿੰਦੇ ਚਲੋ ਮੈਂ ਵੀ ਦੇਖਣਾ ਚਾਹੁੰਦਾ। ਕਹਿੰਦੇ ਸਾਡੇ ਮਨ 'ਚ ਫੁਰਨਾ ਬਣ ਕੇ ਇਹਦੀ ਕਮਾਈ ਘੱਟ ਹੀ ਹੋਣੀ ਹੈ, ਫਿਰ ਵੇਖੋ ਆਪ ਹੀ ਬੰਦਾ ਫੁਰਨੇ ਬਣਾਉਂਦਾ, ਆਪੇ ਢਾਈ ਜਾਂਦਾ। ਕਹਿੰਦੇ ਅਸੀਂ ਚੱਲ ਪਏ ਜੀ। ਜਦੋਂ ਸਾਡਾ ਗੁਰੂ ਨਾਲ ਗਿਆ ਸਾਰੇ ਅਸੀਂ ਪਹੁੰਚੇ, ਮੈਂ ਕਿਤਾਬ ਦਾ ਜ਼ਿਕਰ ਕਰ ਦਿੱਤਾ, ਅਤੇ ਉੱਥੇ ਹੋਰ ਵੀ ਕਾਫੀ ਲੋਕ ਸਾਧਨਾ ਵਾਲੇ, ਅਤੇ ਕਹਿੰਦੇ ਜਿਹਦੇ ਕੋਲ ਅਸੀਂ ਲੈ ਰਿਹਾ ਸਾਂ ਸਿੱਖਿਆ, ਉਸਤਾਦ ਕਹਿ ਲਓ, ਸਾਡੇ ਗੁਰੂ ਜਾਂ ਮੁਰਸ਼ਿਦ ਕੋਲ ਦੇਖਦਿਆਂ ਸਾਰ ਉਹ ਸਾਧੂ ਨੇ ਮੱਥਾ ਟੇਕ ਦਿੱਤਾ। ਕਹਿੰਦੇ ਸਾਡੇ ਮਨ ਨੂੰ ਧੀਰਜ ਬਣ ਗਿਆ, ਸਾਡਾ ਹੀ ਵੱਡਾ ਲੱਗਦਾ। ਵੇਖੋ ਕਿਵੇਂ ਬੰਦੇ ਦਾ ਅੰਦਰ ਜੀ ਘੁੰਮਦਾ, ਹੈ ਨਾ। ਕਹਿੰਦਾ ਕਹਿੰਦਾ ਮੈਂ ਸੱਚ ਲਿਖ ਰਿਹਾ। ਕਹਿੰਦਾ ਮੈਨੂੰ ਲੱਗਾ ਵੀ ਕਿਤਾਬ ਤਾਂ ਅੰਗਰੇਜ਼ੀ 'ਚ, ਮੈਂ ਹਿੰਦੀ 'ਚ ਪੜ੍ਹੀ ਸੀ ਜੀ। ਉਹ ਕਹਿੰਦਾ ਵੀ ਸਾਨੂੰ ਲੱਗਾ ਵੀ ਜੇ ਇਹਨੇ ਮੱਥਾ ਟੇਕਿਆ, ਨਮਸਕਾਰ ਕੀਤੀ, ਸਾਡਾ ਵੱਡਾ, ਜਦੋਂ ਬੈਠ ਗਏ, ਕਹਿਣ ਲੱਗੇ ਵੀ ਇਹ ਬੱਚੇ ਕਹਿੰਦੇ ਸਨ ਵੀ ਤੁਸੀਂ ਅੱਗ ਕੱਢ ਲੈਂਦੇ ਹੋ ਮੂੰਹ 'ਚੋਂ, ਸਾਧਨਾ ਕੀਤੀ? ਕਹਿੰਦੇ ਹਾਂ। ਕਹਿੰਦੇ ਉੱਥੇ ਲੋਕ ਬੈਠੇ ਸੱਚੀ ਮੁੱਚੀ ਉਹਨੇ ਇਕਾਗਰਤਾ 'ਚੋਂ ਜੀ, ਮੇਰੀ ਬੇਨਤੀ ਫਿਰ ਸੁਣਿਓ, ਇਹ ਬੌਡੀ 'ਚ ਬਹੁਤ ਕੁਝ ਰੱਬ ਨੇ ਰੱਖਿਆ ਜੀ, ਬਹੁਤ ਕੁਛ ਉਹਨੇ ਹਰ ਚੀਜ਼ ਇਹ ਟਿਕਾਈ 'ਚ, ਖੰਡ ਮੰਡਲ ਬ੍ਰਹਿਮੰਡ ਪਤਾਲ ਸਭ ਕੁਝ। ਗੁਰੂ ਅਮਰਦਾਸ ਤਾਂ ਕਹਿੰਦੇ ਨੇ ਗੁਰਮੁਖ ਹੋਏ ਸੋ ਕਾਇਆ ਖੋਜੈ, ਜਦੋਂ ਇਹ 'ਚ ਸਾਰੀ ਐਨਰਜੀ ਹੈ, ਐਨਰਜੀ ਨਾਲ ਤਾਂ ਭਰਿਆ ਪਿਆ ਨਾ। ਉਹਨੇ ਜੀ ਭਵਾਕਾ ਮਾਰਿਆ, ਕਹਿੰਦੇ ਵਾਹਵਾ ਦੂਰ ਨਾ ਜਿਵੇਂ ਅੱਗ ਲੱਗੀ ਸਾਨੂੰ, ਭਵਾਕਾ ਜਿਹਾ ਪਿਆ, ਫਿਰ ਬੰਦ ਹੋ ਗਿਆ। ਸਾਰਿਆਂ ਨੇ ਕਿਹਾ ਕਮਾਲ। ਕਹਿੰਦੇ ਸਾਡੇ ਗੁਰੂ ਨੇ ਸਭ ਕੁਝ ਦੇਖ ਕੇ ਨਾ ਜਦੋਂ ਚੁੱਪ ਕਰ ਗਏ, ਇਹਨੇ ਇੱਕੋ ਗੱਲ ਕਹੀ, ਕਹਿਣ ਲੱਗੇ ਸਾਧੂ ਜੀ ਕਿਤਨਾ ਸਮਾਂ ਹੋਆ, ਇਹ ਸਾਧਨਾ ਤਾਂ ਕੀਤੀ ਕਿੰਨਾ ਸਮਾਂ ਹੋ ਗਿਆ? ਕਹਿਣ ਲੱਗੇ 21 ਸਾਲ। 21 ਸਾਲ 'ਚ ਸਾਧਨਾ ਕੀਤੀ? ਉਹ ਕਹਿੰਦੇ ਨੇ ਅਫਸੋਸ, ਜੋ ਕਾਮ ਇੱਕ ਚੰਗਿਆਰੀ ਕਰ ਸਕਦੀ ਹੈ, ਤੁਮਨੇ 21 ਸਾਲ ਮੈਂ ਸਿੱਖਾ। ਦੂਜੀ ਗੱਲ, ਇੱਕ ਮਾਚਿਸ ਦੀ ਤੀਲੀ ਜਿਹੜਾ ਕੰਮ ਕਰ ਲੈਂਦੀ ਹੈ, ਤੂੰ 21 ਸਾਲ ਜ਼ਿੰਦਗੀ ਦੇ ਤਬਾਹ ਕਰ ਦਿੱਤੇ, ਅਤੇ ਨਾਲੇ ਜੇ ਅੱਗ ਹੀ ਕੱਢਣੀ ਸਿੱਖਣੀ ਸੀ ਲੋਕਾਂ 'ਚ, ਉਂਝ ਹੀ ਅੱਗ ਬੜੀਏ ਕਿਤੇ 21 ਸਾਲ ਰੱਬ ਦੀ ਭਗਤੀ ਕਰਦਾ ਅਤੇ ਠੰਡ ਵਰਤਾਉਣ ਦੀ ਜਾਂਚ ਆ ਜਾਂਦੀ। ਦੇਖੋ ਉਸ ਬੰਦੇ ਦੀ ਸੋਚ। ਮੈਂ ਇਹ ਹੀ ਕਹਿੰਦਾ ਵੀ ਆਹ ਜਿਹੜੀਆਂ ਆਹ ਇਸ ਤਰ੍ਹਾਂ ਕਰਤਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸਵਾਲ ਕੀਤੇ ਸਿੱਧਾ ਨੇ, ਇਹ ਇਸ ਸੰਬੰਧ ਵਿੱਚ ਹੀ ਕਰਾਮਾਤ। ਉਹ ਇੱਕ ਬਚਨ ਨੇ ਭਾਈ ਸਾਹਿਬ, ਭਾਈ ਨੰਦ ਵਾਹਿਗੁਰੂ ਗੁਰਦਾਸ ਸਾਹਿਬ ਜੀ ਦਾ, ਉਹ ਲਿਖਦੇ ਆ ਕਿ ਬਾਬੇ ਡਿੱਠੀ ਪਿਰਥਮੀ ਨਵੇਂ ਖੰਡ ਜਿੱਥੋਂ ਤੱਕ ਆਹੀ। ਹੁਣ ਉਦਨ ਵੀ ਮੈਂ ਕਿਹਾ ਡਿੱਠੀ ਦਰ ਅਤੇ ਸੁਰਤ ਦੀ ਉਡਾਰੀ, ਬਾਬੇ ਡਿੱਠੀ ਪਿਰਥਵੀ ਨਵੇਂ ਖੰਡ ਜਿੱਥੋਂ ਤੱਕ ਆਈ, ਫਿਰ ਚੜਿਆ ਜਾਏ ਸੁਮੇਰ ਪਰ ਸਿੱਧ ਮੰਡਲੀ ਨਦਰੀ ਆਈ। ਮਹਾਰਾਜ ਐਂ ਸਿਖਰ 'ਤੇ ਪਹੁੰਚੇ। ਹੁਣ ਉਸ ਮੌਸਮ ਵਿੱਚ ਪਹੁੰਚਣਾ, ਉਸ ਮੌਸਮ 'ਚ ਰਹਿਣਾ, ਘਰ ਉਹਨਾਂ ਦੇ ਕੋਈ ਨਹੀਂ ਸਾਧਨ ਹੈ ਆਪਣੀ, ਹੈ ਤਾਂ ਸਾਰੀ ਖੇਡ ਸੁਰਤ ਦੀ ਨਾ। ਇਹੀ ਕਾਰਨ ਮੈਂ ਕਈ ਵਾਰੀ ਸੋਚਣਾ, ਸਤਿਗੁਰੂ ਤੇਰੇ ਸ਼ਬਦ ਕਮਾਉਣ ਵਾਲੇ ਗੁਰਸਿੱਖਾਂ ਦੀ ਸੁਰਤ ਕਿੰਨੀ ਕੁੱਚੀ ਹੈ। ਜ਼ਾਲਮ ਕਹਿੰਦਾ ਦੇ ਸਿਰ 'ਤੇ ਆਰਾ ਚਲਾਓ, ਉਹਦੀ ਸੁਰਤ ਕਹਿੰਦੀ ਤਾਂ ਕੀ ਹੋਇਆ, ਆਰੇ ਨਾਲ ਬੌਡੀ ਨੂੰ 2 ਟੁਕੜੇ ਕਰੇਗਾ, ਸੁਰਤ ਵਿੱਚੋਂ ਨਿਕਲਦੇ ਜਪਜੀ ਦੇ ਟੁਕੜੇ ਕਰਕੇ ਦਿਖਾਈ। ਇਹ ਕਰਾਮਾਤ ਹੈ ਕਿਸੇ ਧਰਮ ਕੋਲ? ਪਰ ਉਹਨਾਂ ਕਰਾਮਾਤ ਦਿਖਾਈ ਤਾਂ ਨਹੀਂ, ਦਿਖਾ ਵੀ ਦਿੱਤੀ ਉਹਨਾਂ ਨੇ, ਚੀਰ ਦਿੱਤਾ, ਉਹਦੇ ਚੀਰੇ ਟੁਕੜਿਆਂ 'ਚੋਂ ਬਾਣੀ ਚੱਲਦੀ ਪਈ, ਉਹਨਾਂ ਉਬਾਲ ਦਿੱਤਾ। ਭਾਈ ਦਿਆਲਾ ਜੀ, ਉਬਲਦੇ ਵਿੱਚੋਂ ਵੀ ਗੁਰੂ ਨਿਕਲਦਾ, ਉਹਨਾਂ ਫੂਕ ਦਿੱਤਾ, ਅਤੇ ਜਦੋਂ 3 ਸ਼ਹੀਦ ਹੋ ਗਏ, ਅਤੇ ਗੁਰੂ ਤੇਗ ਬਹਾਦਰ ਪਿੰਜਰੇ 'ਚੋਂ ਸ਼ਾਮ ਨੂੰ ਬੋਲੇ, ਸਾਰਾ ਦਿਨ ਤਸੀਹੇ ਦਿੱਤੇ ਇੱਕ ਕਰਕੇ, ਕਹਿਣ ਲੱਗੇ ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, 3 ਸ਼ਬਦ ਕਹਿ। ਮੈਂ ਤਾਂ ਬੇਨਤੀ ਕੀਤੀ ਆ ਨਾਟਕ ਚੇਟਕ ਜੇ, ਉੱਥੇ ਉਹਨਾਂ ਇੱਕ ਸਵਾਲ ਕੀਤਾ, ਨਾ ਬਾਬਾ ਜੀ ਤੁਸੀਂ ਇਸ ਮੌਸਮ 'ਚ ਕਿਵੇਂ ਪਹੁੰਚ ਗਏ, ਤੁਹਾਡੀ ਸਾਧਨਾ ਕਰਾਮਾਤ ਕੀ? ਬਾਬੇ ਡਿੱਠੀ ਪਿਰਥਵੀ ਨਵਾਂ ਖੰਡ ਜਿੱਥੋਂ ਤੱਕ ਆਈ, ਫਿਰ ਚੜਿਆ ਜਾਏ ਸੁਮੇਰ ਪਰ ਸਿੱਧ ਮੰਦਲੀ ਨਦਰੀ ਆਈ।
चौरासी सिद्ध गोरख आदि मन अंदर गिनती वरताई सिद्ध पुछन सुन बालिया। याद रखो ये शब्द जिहड़ा बालिया है ना ये खंगता भरिया है। भाई साहब कहिंदे आ उन्हां दीआं उमरां कई कई सैकड़े साल दीआं ते बाबा जी दे बाबा जी उन्हां सामणे उह कहिंदा बाल के उह बचड़ू। ये चेते रखियो प्यार वाला शब्द नहीं अपमानित करन वाला घट ज्ञान वाला। सिद्ध पुछन सुन बालिया कौन शक्त तू इत्थे लियाई कहिंदे किहड़ी ताकत है तेरे कोल उह बचड़े तू इत्थे पहुँच गया। महाराज कहिंदे आ हों जपिया परमेश्वर उह भाओ भगत सिंह ताड़ी लाई ताड़ी दर ते समाधि। कहिंदे ने मैं सिर्फ परमेश्वर नूं जपिया है। किवें जपिया? कहन लगे इस तरह बर्फ च बह के नहीं मैं सिर्फ अमृत वेले उठ के प्रेमा भगती च नूं गाया है। मेरे लिए प्रेमा भगती करामात भाओ भगत सिंह ताड़ी लाई। प्रेमा भगत ताड़ी का लफ्जी अर्थ आ नहीं ताड़ी दर ते समाधि एक ताड़ी रुख है ये वक्रे वक्रे अर्थ ने। कहिंदे मैं तो प्रेमा भगती च समाधि ला के बैठा। इत्थे मैं उस दिन जिस दिन वैसाखी सी बेनती कीती सी एक तो करामातां इत्थे दिखाईआं सिद्धां ने फिर अचल भी दिखाईआं उत्थे भी बड़ा जी अखीरला टक्कर उत्थे बाबा जी नाल लई। हुण ये एक समस्या है ये अज भी दुनिया की जे कोई बंदा किसी धर्म च अगे वध रहा है दूजा उहदे गुण नूं लैण दी थां इस जोर विच लगा हुआ साडे च किवें आ सकदा है। इस तरह है ना जी ये साडा ये मुसलमान किवें बन सकदा है सिख किवें बन सकदा है हिंदू किवें बन सकदा है ये ईसाई किवें बन जाएगा। तो मैं कई बार सोचना बाबा जी दो थावां ते गए तो एक थां जिहड़े सिद्ध सब तो वध गुरु साहब ने गोष्ठी की सिद्धां नाल सिद्ध जानते सन सिद्ध शब्द के ज्ञाते सन उन्हां नूं पंज शब्दों का पता सी। मुसलमान ने पंज शब्द की गल नहीं की सिद्धा ने की उन्होंने सुरत की गल की उन्हें कहा सवास किवें प्राणायाम किवें। बाबा जी ने सब तो वध टाइम सिद्धा नाल गोष्ठी विच लाया। हुण उत्थे सिद्धा ने जिहड़े सवाल किए सवालों तो इलावा उन्होंने बाहर दे चमत्कार दिखाए। एक चमत्कार का जिक्र उस दिन किया सी मैं अज रिपीट कर लगा वो जदों पता लगा भी ये कोल ताकत बड़ी है हाजिर जवाबी कल्ली हाजिर जवाब नहीं रूहानी जीवन प्रभाव पा रहा साढ़े चेलियां ते उन्हें कहा फिर एक काम करो इनू अजमत दिखाओ करामात। वो पानी खप्पर खप्पर दिता भी बाल के जाओ सामने पानी लिया। महाराज गए उत्थे पानी दी थां ते हीरे चमकण पए रतन हीरे। सतगुरु मुस्कुरा पए उत्थे भाई साहब ने कत्तोक अपने कोलो लिखी अपने मुरशद ते माण करके कह लगे सिद्धो गुरु नानक साहब दी चाल चलनी बड़ी मुश्किल कादा खप्पर दे के परमांदे पयो। सिद्धि मने विचारिया किवें दर्शन ये लेवै बाला ये बचड़ू किवें साडे दर्शन दर ते साडे फलसफे नू साडे सिद्धांत नू साडी गल नू मन्ने। खप्पर दिता नाथ जी पानी भर लैवण उठ चाला बाबा आया पानी है डिठे रतन जवेहर लाला। उन्होंने माया वरता दिती डिठे रतन जवेहर लाला। फिर आया गोर नाथ जी वापस आ गए पानी ठौड़ नहीं उस लाला पानी तो है ही नहीं। कहन लगे बाकी की फिर जे पानी नहीं वो कढ़ाना चाहते सन भी उत्थे कहन बड़े हीरे। कहन लगे मेरा संबंध पानी ना सी पानी कोई नहीं बाकी जिन्ना मर्जी पत्थर चमकदा होए मेरा वाह कोई नहीं। फिर आया गोर नाथ जी पानी ठौड़ नहीं उस ताला। अगे भाई साहब कहिंदे आ सतगुर अगम अगांत पुरख केड़ा झले गुरु की चाला। तुसी एकाग्रता की करामात लुटना चाहते हो केड़ा झले गुरु की चाला। शब्द जित्ती सिद्ध मंडली की तुस अपना पंथ निराला। हुण अगली बेनती सुनियो हाँ एक करामात बाबा जी ने विखाई जी चलो ये करामात सुन के कितने दूजे पासे ना लै जाए तो अस बतन दी सत्या। जदों महाराज अचल गए ना जी मैं कल भी शायद परसों जिक्र किया बटाले जदों गए उत्थे एक तो इन्हें बड़ा बड़ा कड़मस पाया जी सिद्धा ने उत्थे ऊंजा भी लाइया भी तू हुण गृहस्थी हो गया बच्चियां च रहिंदा बस जो जो कुछ कर सकते ने अजकल लोग। उत्थे फिर जदों महाराज ने बख्शिश वरताई तो इन्होंने फिर सारिया ने एक जबान होकर शब्द किया वो है मेला सुन शिवरात दा बाबा अचल बटाले आई।
ਉਹਦੇ ਵਿੱਚ ਹੀ ਬਚਨ ਹੈ ਕਿ ਮਹਾਰਾਜ ਬਟਾਲੇ ਆਏ, ਜਿਣ ਮੇਲਾ ਸ਼ਿਵਰਾਤ ਦਾ ਖੱਟ ਦਰਸ਼ਨ ਆਦੇਸ਼ ਕਰਾਈ, ਉੱਥੇ ਆਖਰੀ ਗੋਸ਼ ਤੇ ਸਿੱਧਾਂ ਨੇ ਮੱਥੇ ਟੇਕਣੇ ਪਏ। ਫਿਰ ਕੀ ਹੋਇਆ ਜੀ? ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ। ਬਸ ਕਹਿੰਦੇ ਨਾਮ ਅੱਗੇ ਸਾਰੇ ਝੁੱਕ ਗਏ, ਧੰਨ ਨਾਨਕ ਤੇਰੀ ਵੱਡੀ ਕਮਾਈ। ਅਤੇ ਫਿਰ ਜਿਹੜੇ ਸਿੱਧ ਝੁਕੇ ਉਹਨਾਂ ਕਿਹਾ, ਲੋਕੋ ਅਸੀਂ ਹਰ ਥਾਂ 'ਤੇ ਮੱਥਾ ਲਿਆ, ਪਰ ਅੱਜ ਤੁਹਾਨੂੰ ਸ਼ਰੇਆਮ ਕਹਿੰਦੇ ਹਾਂ ਕਿ ਵੱਡਾ ਪੁਰਖ ਪ੍ਰਗਟਿਆ ਕਲਯੁੱਗ ਅੰਦਰ ਜੋਤ ਜਗਾਈ। ਇਦੋਂ ਵੱਡਾ ਮਹਾਂਪੁਰਖ ਇਸ ਸੰਸਾਰ ਵਿੱਚ ਕੋਈ ਨਹੀਂ ਜੇ ਜਿੱਡਾ ਵੱਡਾ ਬਾਬਾ ਨਾਨਕ ਹੈ। ਇਹ ਭਾਈ ਸਾਹਿਬ ਨੇ ਬਾਣੀ ਹੈ ਜੀ, ਵੱਡਾ ਪੁਰਖ ਪ੍ਰਗਟਿਆ ਕਲਯੁੱਗ ਅੰਦਰ ਜੋਤ ਜਗਾਈ। ਇੱਥੇ ਫਿਰ ਜਦੋਂ ਨਿਮਰਤਾ 'ਚ ਬਹਿ ਗਏ ਨਾ, ਹੁਣ ਬੰਦਿਆਂ ਦੇ ਅੰਦਰ ਖਾਲੀ ਹੋ ਗਏ, ਅੱਗੇ ਤਾਂ ਡਰਾ ਕਦੀ ਆ ਕਦੀ ਆ, ਜਦੋਂ ਠੰਡੇ ਜਿਹੇ ਹੋ ਗਏ ਫਿਰ ਕਹਿੰਦੇ ਨੇ ਇੱਕ ਗੱਲ ਸਾਨੂੰ ਜ਼ਿੰਦਗੀ ਦੀ ਦੱਸੋ ਨਿਚੋੜ, ਤੁਸੀਂ ਜਿੱਥੇ ਗਏ ਕਿਸੇ ਨੂੰ ਹੰਕਾਰ 'ਚ ਨਹੀਂ ਝੁਕਾਇਆ, ਪਰ ਜਿੱਥੋਂ ਲੰਘ ਗਏ ਉੱਥੇ ਲੋਕ ਝੁਕੀ ਗਏ। ਰਾਜੇ ਤੇਰੇ ਅੱਗੇ ਝੁਕੇ, ਹਰ ਚੀਜ਼ ਤੇਰੇ ਅੱਗੇ ਝੁਕੀ। ਸਤਿਗੁਰੂ ਨੇ ਪਹਿਲੀ ਗੱਲ ਕਹੀ, ਮੈਂ ਝੁਕਾਉਣ ਵਾਸਤੇ ਆਇਆ ਹੀ ਨਹੀਂ, ਮੈਂ ਤਾਂ ਖੁਦ ਪਾਰ ਬ੍ਰਹਮ ਜੀ ਦੇ ਸਾਹਮਣੇ ਝੁਕਿਆ ਹੋਇਆ। ਸਿੱਧੋ, ਮੈਂ ਤਾਂ ਉਹਨਾਂ ਦੀ ਧੂੜ ਮੰਗਣਾ ਪਿਆ ਜਿਹੜੇ ਉਹਦੇ 'ਚ ਰੱਤੇ ਨੇ। ਸ਼ਬਦ ਕਿਹਾ, ਬਦ ਬਖਤ ਹਮ ਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ। ਏਡੀ ਵੱਡੀ ਨਿਰਮਾਣਤਾ ਜੀ, ਮੇਰੇ ਤੋਂ ਵੱਡਾ ਬਦ ਕਿਸਮਤ, ਮੇਰੇ ਤੋਂ ਵੱਡਾ ਢੀਠ, ਮੇਰੇ ਤੋਂ ਵੱਡਾ ਚੁਗਲਖੋਰ ਕੋਈ ਨਹੀਂ। ਬਦ ਬਖਤ ਹਮ ਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾਖ ਆਖ। ਤੇਰਾ ਨਾਮ ਨਿਵੈ ਰਹਿ ਲਿਵ ਲਾਏ, ਨਾਨਕ ਤਿੰਨ ਦਰ ਭੀਖਿਆ ਪਾਏ, ਮੈਂ ਕਿਸੇ ਨੂੰ ਕੀ ਚੁਕਾਉਣਾ। ਅਤੇ ਇੱਕ ਗੱਲ ਪੱਕੀ ਜੇ, ਜਿਹੜਾ ਬੰਦਾ ਕਿਸੇ ਨੂੰ ਚੁਕਾਉਣ ਦੀ ਬਿਰਤੀ ਨਾਲ, ਅਪਮਾਨ ਦੀ ਬਿਰਤੀ ਨਾਲ ਕਰਦਾ, ਰੱਬ ਸਭ ਕੁਝ ਦੇਖਦਾ ਪਿਆ ਹੈ। ਮਹਾਰਾਜ ਕਹਿੰਦੇ ਨਹੀਂ ਨਹੀਂ, ਝੁਕਣ ਵਾਲਾ ਕਦੀ ਡਿੱਗ ਸਕਦਾ ਜੀ? ਡਿੱਗਦਾ ਹੀ ਉਹ ਜਿਹੜਾ ਆਕੜ ਕੇ ਖਲੋਂਦਾ। ਦੇਖੋ ਆਪਾਂ ਮੰਨ ਲਓ ਥੱਲੇ ਜ਼ਮੀਨ 'ਤੇ ਪਏ ਹਾਂ, ਇਦੋਂ ਥੱਲੇ ਕਿੱਥੇ ਡਿੱਗਣਾ? ਜਿਹੜਾ ਕੋਠੇ 'ਤੇ ਖਲੋਤਾ ਉਹਦੀ ਆਸ ਹੈ ਡਿੱਗੂਗਾ, ਅਤੇ ਜਿਹੜਾ ਖਲੋਤਾ ਉਹਦੀ ਆਸ ਵੀ ਡਿੱਗੂਗਾ, ਜਿਹੜਾ ਪੈ ਹੀ ਲੰਮਾ ਗਿਆ ਉਹਨੇ ਡਿੱਗਣਾ ਕੀ? ਮਹਾਰਾਜ ਕਹਿੰਦੇ ਉੱਚਾ ਚੜ੍ਹੈ ਸੋ ਪਵੈ ਪਿਆਲਾ, ਉੱਚੇ ਦੇ ਕੋਲ ਡਿੱਗਣ ਦੀ ਆਸ ਹੈ, ਧਰਨ ਪੜੈ ਤਿਸ ਲੱਗੈ ਨਾ ਕਾਲਾ। ਜਿਹੜਾ ਨਿਮਰਤਾ 'ਚ ਵਿਛ ਗਿਆ ਉਹਨੂੰ ਤਾਂ ਮੌਤ ਵੀ ਨਹੀਂ ਕੁਝ ਕਹਿੰਦੀ। ਉੱਥੇ ਉਹਨਾਂ ਫਿਰ ਅੰਦਰ ਖੋਲ੍ਹਿਆ, ਕਹਿੰਦੇ ਵੀ ਸਤਿਗੁਰੂ ਅਸੀਂ ਹੱਥ ਜੋੜ ਕੇ ਸਵਾਲ ਨਹੀਂ ਹੁਣ ਕਰਦੇ, ਤੁਹਾਡਾ ਇਮਤਿਹਾਨ ਲੈਣ ਲਈ ਨਹੀਂ, ਸਾਨੂੰ ਇੱਕ ਗੱਲ ਦੱਸ ਜਾ, ਤੇਰੇ ਕੋਲ ਕਰਾਮਾਤ ਕਿਹੜੀ ਹੈ, ਕਿਹੜੀ ਸ਼ਕਤੀ ਹੈ? ਗੁਰਮੁਖੋ, ਬਸ ਉਹ ਸ਼ਕਤੀ ਤੁਹਾਡੀ ਸਾਡੀ ਝੋਲੀ 'ਚ ਬਾਬਾ ਜੀ ਨੇ ਪਾ ਦਿੱਤੀ। ਕਹਿਣ ਲੱਗੇ ਸਿੱਧੋ, ਆ ਜਿਹੜੀਆਂ ਤੁਸੀਂ ਕਰਾਮਾਤਾਂ ਕਰਦੇ ਹੋ ਅਸੀਂ ਇਹਦੇ ਨਾਲ ਕਦੀ ਖਿਆਲ ਨਹੀਂ ਦਿੱਤਾ। ਇਹ 4-17 ਸੁੱਖ ਤੁਕਾਨੀ ਜੀ, ਸਿੱਧ ਪੁੱਛਣ ਸੁਣ ਨਾਨਕਾ, ਤੋਏ ਜੱਗ ਨੂੰ ਕਰਾਮਾਤ ਦਿਖਾਈ। ਮੈਂ ਇਸ ਤੁਕ 'ਤੇ ਬੋਲ ਰਿਹਾ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ। ਸਿੱਧ ਪੁੱਛਣ ਸੁਣ ਨਾਨਕਾ, ਤੋਏ ਜੱਗ ਨੂੰ ਕਰਾਮਾਤ ਦਿਖਾਈ, ਕੁਝ ਦਿਖਾਲੇ ਅਸਾਂ ਨੂੰ ਤੂੰ ਕਿਉਂ ਢਿੱਲ ਅਵੇਗੀ ਲਾਈ। ਬਾਬੇ ਆਖਿਆ ਨਾਥ ਜੀ, ਇੱਥੇ ਪਾਠ ਭੇਜ ਦੇ ਕਿਤੇ ਵਾਰਾਂ 'ਚ ਲਿਖਿਆ ਬਾਬਾ ਬੋਲੇ ਨਾਥ ਜੀ। ਬਾਬੇ ਆਖਿਆ ਨਾਥ ਜੀ, ਅਸੀਂ ਤਾਂ ਵੇਖਣ ਜੋਗੀ ਵਸਤ ਨਾ ਕਾਈ, ਸਾਡੇ ਕੋਲ ਤਾਂ ਆ ਹੈ ਹੀ ਨਹੀਂ ਜੋ ਤੁਸੀਂ ਪੁੱਛਦੇ ਪਏ। ਫਿਰ ਕਹਿੰਦੇ ਕਰਾਮਾਤ, ਬਾਬਾ ਜੀ ਕਹਿੰਦੇ ਆ ਦੋ ਚੀਜ਼ਾਂ ਮੇਰੇ ਕੋਲ ਤਾਕਤ ਨੇ, ਜੇ ਤੁਸੀਂ ਅੱਜ ਇਮਾਨਦਾਰੀ ਨਾਲ ਪੁੱਛ ਰਹੇ ਹੋ, ਇੱਕ ਗੁਰੂ ਕੀ ਸੰਗਤ ਅਤੇ ਦੂਜੀ ਗੁਰਬਾਣੀ। ਜਿਹਦੇ ਕੋਲ ਇਹ ਆ ਗਈਆਂ ਉਹਦੇ ਸਾਹਮਣੇ ਕੋਈ ਨਹੀਂ ਆਕੜ ਸਕਦਾ। ਗੁਰੂ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਗੁਰੂ ਸੰਗਤ ਅਤੇ ਗੁਰਬਾਣੀ ਸਭ ਤੋਂ ਵੱਡੀ ਤਾਕਤ ਇਹ ਵੇ। ਗੁਰਮੁਖੋ, ਜੇ ਮੰਨ ਲਓ ਸਾਰੀ ਦੁਨੀਆ ਮੱਥੇ ਵੀ ਟੇਕੇ, ਪੂਜਾ ਵੀ ਹੋ ਜਾਏ, ਉਂਝ ਵੈਸੇ ਯਾਦ ਰੱਖਿਓ, ਉੱਥੇ ਤਾਂ ਇਹ ਹਾਲ ਹੈ ਨਾ ਜੀ। ਚਲੋ ਐਵੇਂ ਇੱਥੇ ਮੈਂ ਗੱਲ ਕੋਈ ਭੜਕਾਟ ਵਾਲੀ ਕਰਾਂ, ਪਰਮੇਸ਼ਵਰ ਬੜਾ ਬੇਅੰਤ ਜੇ ਉਹ ਮੌਕੇ ਦਿੰਦਾ ਵੀ ਬੰਦਿਆ ਬੰਦਾ ਬਣ ਜਾ, ਨਾ ਬਣੇ ਫਿਰ ਇਹ ਅਦ੍ਰਿਸ਼ਟ ਡਾਂਗ ਇਹੋ ਜਿਹੀ ਫੇਰਦਾ ਨਾ, ਸਭ ਕੁਝ ਵਿਛਾ ਕੇ ਰੱਖ ਦਿੰਦਾ। ਆ ਪਿੱਛੇ ਤੁਸੀਂ, ਚਲੋ ਆਪਾਂ ਨਾਂ ਕੀ ਲੈਣਾ, ਇਹ ਸੌਦਾ ਸਾਧ, ਉਹਨੇ 3 ਜਣੇ ਡੁੱਬੇ, ਆਪ ਵੀ ਡੁੱਬਾ। ਮਜ਼ਾਕ ਕਰਦਾ ਗੁਰੂ ਹਰਗੋਬਿੰਦ ਸਾਹਿਬ ਦੇ ਤਖ਼ਤ ਨੂੰ। ਦੇਖੋ
ਜਿਨ੍ਹਾਂ ਜਿਨ੍ਹਾਂ ਨਾਲ ਗੱਲ ਕਰ ਰਹੇ ਉਹ ਵੀ ਡੋਬੇ, ਜਿਨ੍ਹਾਂ ਨੇ ਕਿਹਾ ਇਹਨੂੰ ਮਾਫ਼ ਕਰ ਦਿਓ ਉਹ ਵੀ ਡੋਬੇ, ਰੱਬ ਨੇ ਇਹੋ ਜਿਹੀ ਖੇਡ ਵਰਤਾਈ ਡੋਬ ਕੇ ਰੱਖ ਦਿੱਤਾ ਕਰੋੜਾਂ ਬੰਦੇ ਜੀ ਉਹਦੇ। ਇੱਕ ਕੱਦੂ ਨੂੰ ਹੱਥ ਲਾ ਦਿਆ 5 ਲੱਖ ਦਾ ਤਾਂ ਕੱਦੂ ਵਿਕ ਜਾਂਦਾ ਉਹਦਾ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਕਿਉਂਕਿ ਜਿਹੜਾ ਬੰਦਾ ਵੋਟ ਮੰਗਣ ਵਾਸਤੇ ਤੁਰਿਆ ਉਹ ਹਮੇਸ਼ਾ ਆਪਣੀ ਨਜ਼ਰ 'ਚ ਉਹਨੂੰ ਹੀ ਸੰਤ ਮੰਨੇਗਾ ਜਿਹਦੇ ਪਿੱਛੇ ਕਰੋੜਾਂ ਬੰਦੇ ਨੇ। ਜਿਹੜਾ ਰੂਹਾਨੀ ਕਮਾਉਣ ਵਾਸਤੇ ਤੁਰਿਆ ਉਹ ਕਹਿੰਦਾ ਕਰੋੜਾਂ ਵਿੱਚੋਂ ਇੱਕ ਹੀ ਬੰਦਗੀ ਵਾਲਾ ਹੁੰਦਾ ਹੈ। ਇੱਕ ਸ਼ਬਦ ਹੈ ਮਹਾਰਾਜ ਦਾ, ਪੂਜ ਲੱਗੇ ਪੀਰ ਆਖੀਐ ਸਿੱਧ ਹੋਵਾਂ ਸਿੱਧ ਲਾਈ। ਮੈਨੂੰ ਲੋਕ ਪੀਰ ਕਹਿਣ ਲੱਗ ਪੈਣ, ਪੂਜਾ ਹੋਣ ਲੱਗ ਪਏ, ਭੀੜਾਂ ਪਿੱਛੇ ਚੱਲ ਪੈਣ। ਪੂਜ ਲੱਗੇ ਪੀਰ ਆਖੀਐ ਸਭ ਮਿਲੇ ਸੰਸਾਰ, ਨਾਉ ਸਦਾਏ ਆਪਣਾ ਹੋਵੇ ਸਿੱਧ ਸੁਮਾਰ। ਬਾਬਾ ਜੀ ਕਹਿੰਦੇ ਆ ਜਾਂ ਪਤ ਲੇਖਾ ਨਾ ਪਵੇ ਤਾਂ ਸਭਾ ਪੂਜ ਖੁਆਰ। ਜੇ ਤੇਰੀ ਰੱਬ ਦੇ ਘਰ 'ਚ ਹੀ ਪੱਤ ਕੋਈ ਨਹੀਂ ਬਣੀ ਤਾਂ ਕਰੋੜਾਂ ਬੰਦੇ ਤੇਰੇ ਪਿੱਛੇ ਵੀ ਤੁਰੇ ਪੈਣ, ਤੇਰੀ ਕੋਈ ਅਹਿਮੀਅਤ ਨਹੀਂ। ਇੱਥੇ ਮਹਾਰਾਜ ਜੀ ਨੇ ਅੱਜ ਤੀਜਾ ਜਿਹੜਾ ਪਦਾ ਕਿਹਾ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ ਸਭ ਕੁਝ ਆ ਜਾਏ, ਗੁਪਤ ਪ੍ਰਗਟ ਹੋਏ ਬਹਿਸਾਂ। ਬਸ ਇਸ ਤੁੱਕ ਨੂੰ ਸੁਣ ਕੇ ਪਿਆਰਿਓ, ਜੇ ਕੋਈ ਬੰਦਾ ਨਾਟਕ ਚੇਟ ਕਰਦਾ ਹੈ ਨਾ ਵੀ ਮੈਂ ਆਹ ਕੱਢ ਦਿੱਤਾ, ਕੋਈ ਸੋਨਾ ਕੱਢ ਦਿੱਤਾ, ਮੈਂ ਰਸਗੁੱਲੇ ਕੱਢ ਦਿੱਤੇ। ਮੈਂ ਤਾਂ ਤੁਹਾਨੂੰ ਸਾਗੀ ਸੁਣਾਈ, ਇਹ ਘਟਨਾ ਸੁਣਾਈ ਅੱਗ ਵਾਲੀ ਵੀ ਫਲਾਣਾ ਬਾਬਾ ਜੀ ਦਾ ਹੱਥ ਪਾਉ ਰਸਗੁੱਲੇ ਕਰ ਲਿਆਉਂਦਾ, ਇੰਨੀ ਦੂਰ ਰਸਗੁੱਲਾ ਵੇਖਣ ਜਾਣ ਦੀ ਕਿ ਉਹਦਾ ਹਲਵਾਈ ਕੋਲੋਂ ਜਾਓ ਅਤੇ $10 ਦਿਓ ਜਿੰਨੇ ਮਰਜ਼ੀ ਬੰਨ ਦਿਓ। ਇਹ ਕਾਹਦੀ ਸਪਿਰਚੁਐਲਿਟੀ ਜੀ? ਉਹ ਫਕੀਰ ਪਾਣੀ 'ਤੇ ਤੁਰ ਪਿਆ। ਕਈ ਸੱਜਣ ਗੁਰੂ ਗੋਬਿੰਦ ਸਿੰਘ ਨਾਲ ਜੋੜਦੇ ਨੇ ਪਰ ਪੜ੍ਹਿਆ ਨਹੀਂ, ਉਹ ਕਰਾਮਾਤੀ ਪਾਣੀ 'ਤੇ ਤੁਰੀ ਜਾਏ ਅਤੇ ਸਾਧਨਾ ਵਾਲਾ ਬੇੜੀ 'ਚ ਬੈਠਾ, ਜਦੋਂ ਕਿਨਾਰੇ ਲੱਗ ਗਿਆ ਜਿਹੜਾ ਤੁਰਦਾ ਪਾਣੀ 'ਚ, ਕਹਿੰਦਾ ਵੇਖਿਆ ਫਿਰ ਤਾਕਤਾਂ? ਉਹਨੇ ਪੁੱਛਿਆ ਮਲਾਹ ਨੂੰ ਕਿੰਨੇ ਪੈਸੇ, ਕਹਿੰਦਾ 2 ਟਕੇ। ਉਹ 2 ਟਕੇ ਮਲਾਹ ਨੂੰ ਪਕੜਾ ਕੇ ਕਹਿੰਦਾ ਤੇਰੀ ਤਾਕਤ ਦੀ ਕੀਮਤ 2 ਟਕੇ। ਜਿਹੜਾ ਕੰਮ 2 ਟਕਿਆਂ ਨਾਲ ਬੇੜੀ 'ਤੇ ਬਹਿ ਕੇ ਹੋ ਜਾਂਦਾ ਤੂੰ ਐਵੇਂ ਤੁਰਿਆ ਜਾਂਦਾ ਪਾਣੀ ਉੱਤੇ। ਮੈਂ ਫਿਰ ਬੇਨਤੀ ਕਰਾਂਗਾ ਕਿ ਇਹੋ ਜਿਹੀਆਂ ਗੱਲਾਂ ਤੋਂ ਬਾਬਾ ਜੀ ਨੇ ਇਹ ਹੀ ਕਿਹਾ ਕਿ ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ, ਕਰੋੜਾਂ ਲੋਕ ਮੇਰੇ 'ਤੇ ਆਸਥਾ ਰੱਖਣ। ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਬਹਿਣਾ। ਇਸ ਲੜੀ ਨੂੰ ਕੱਲ੍ਹ ਨੂੰ ਆਪਾਂ ਸਵੇਰੇ ਪੂਰਾ ਕਰਾਂਗੇ। ਇੱਕ ਤਾਂ 78 ਦੇ ਉਹ ਸ਼ਹੀਦ ਜਿਨ੍ਹਾਂ ਨੂੰ ਨਰਕ ਧਾਰੀਆਂ ਨੇ, ਚਲੋ ਸਾਰੇ ਸ਼ਬਦ ਅਸੀਂ ਨਿਰੰਕਾਰੀ ਵਰਤਨੇ ਆ, ਹਾਂ ਨਿਰੰਕਾਰੀ ਜਦੋਂ ਚੱਲੇ ਸਨ ਇਹ 2 ਸਨ, ਇੱਕ ਸਿੱਖ ਨਿਰੰਕਾਰੀ ਇੱਕ ਸੰਤ ਨਿਰੰਕਾਰੀ। ਬਾਅਦ ਵਿੱਚ ਇਹਨਾਂ ਨੂੰ ਸ਼ਬਦ ਨਰਕ ਧਾਰੀ ਦਿੱਤਾ ਗਿਆ ਹੈ। ਨਿਰੰਕਾਰੀ ਤਾਂ ਉਹ ਜਿਹੜਾ ਨਿਰੰਕਾਰ ਨੂੰ ਮੰਨਦਾ ਹੈ। ਉਹਨਾਂ ਮਹਾਨ ਗੁਰਸਿੱਖਾਂ ਨੂੰ ਕੱਲ੍ਹ ਇੱਥੇ ਯਾਦ ਕੀਤਾ ਜਾਣਾ। ਮੈਨੂੰ ਤਾਂ ਐਤਕੀ ਪਤਾ ਲੱਗਾ ਭੈਣ ਜੀ ਇਹਨਾਂ ਦੇ ਬ੍ਰਦਰ ਭਾਈ ਧਰਮਵੀਰ ਸਿੰਘ, ਇਹ ਆਪਣੇ ਭਾਈ ਗੁਰਕਿਰਪਾਲ ਸਿੰਘ ਉਹਨਾਂ ਦੇ ਬ੍ਰਦਰ ਇਨ ਲਾ ਉਹ ਸ਼ਹੀਦ ਹੋਏ। ਇਹਨਾਂ ਦਾ ਇਹ ਸਤਿਗੁਰੂ ਕਿਰਪਾ ਕਰੇ ਉਸ ਸ਼ਹੀਦ ਦੀ, ਚਲੋ ਜਾਣਾ ਤਾਂ ਸਭ ਨੇ ਵੇ ਪਰ ਯਾਦ ਰੱਖਿਓ ਸ਼ਹਾਦਤ ਰਹਿੰਦੀ ਦੁਨੀਆ ਤੱਕ ਚੇਤੇ ਰਹੇਗੀ। ਉਹਨਾਂ 13 ਸਿੱਖਾਂ ਨੂੰ ਵੀ ਆਪਾਂ ਕੱਲ੍ਹ ਜ਼ਰੂਰ ਯਾਦ ਕਰਾਂਗੇ ਜੀ, ਅਤੇ ਕਰਨਾ ਵੀ ਹੈ। ਅਤੇ ਇਸ ਸ਼ਬਦ ਨੂੰ ਆਪਾਂ ਪੂਰਿਆਂ ਕਰਾਂਗੇ, ਸਿੱਧ ਹੋਵਾਂ ਸਿੱਧ ਲਾਈ। ਅਖੀਰ 'ਤੇ ਮਹਾਰਾਜ ਰਾਜ ਭਾਗ ਦੀ ਗੱਲ ਕਰਨਗੇ ਕਿ ਰਾਜ ਭਾਗ ਆ ਗਏ, ਕਿਰਪਾ ਕਰੀ ਗੱਦੀ ਵੇਖ ਕੇ ਤੇਰੀ ਗੋਦੀ 'ਚ ਉਹਨਾਂ ਡਿੱਗ ਪਵਾਂ। ਇਹ ਕੱਲ੍ਹ ਨੂੰ ਵਿਚਾਰਾਂਗੇ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।